हाँ जी स्टूडेंट्स वेलकम। असी स्टेजिज ऑफ डिवेलपमेंट कर रहे हैं। पहला अर्ली चाइल्डहुड स्टेज की असी, अज असी करांगे लेट चाइल्डहुड पीरियड, मगरला बचपन काल। जिहड़ा मगरला बचपन काल आ, यह बचपन ते किशोर अवस्था दा विचकारला समा हुंदा है, विच विचाले दा समा हुंदा है। 5 साल तो 12 साल तक की उम्र का समा जिहड़ा वह मगरला बचपन काल उसनू कहा जाता है। स्कूल विच प्रवेश होने तो शुरू होकर जवानी के आरंभ तक के रहिंदा है। इस काल विच बहुत सारे शरीरक बौद्धिक जज्बाती ते भाईचारक परिवर्तन आउंदे ने, जिहड़े बच्चे दे आले दुआले दे नाल संबंध रखते ने, ते इहदे नाल बच्चे का आला दुआला जिहड़ा वह विशाल हो जाता है। इहदे विच सब तो पहला असीं देखांगे फिजिकल डिवेलपमेंट, तां शरीरक बौद्धिक जज्बाती ते भाईचारक दे विच असीं शरीरक विकास देखते हाँ। सब तो पहला कद ते भार, इस काल विच जिहड़ा वाधा है वह मध्यम लगातार ते इकसार हुंदा है। 12 साल की उम्र विच बच्चे की उचाई है जिहड़ी लगभग 56 इंच दे बराबर हुंदी है, ते भार आ जिहड़ा 85 पाउंड दे लगभग हो जाता है। शरीरक अनुपात की गल करिए जे असी, तां इस काल विच शरीरक अनुपात काफ़ी बदल जाते ने, बच्चे की समुची नुहार बदल देंगे ने। इहदे विच उसदे अंग जिहड़े ने उन्हां दा साइज बदलना शुरू हो जाता है, जिवें नक्क, जवाड़ा, लत्तां, बाहां, धड़, इन्हां सारियां दी लंबाई है जिहड़ी बढ़ जाती है। पतलापन दा काल शुरू हो जाता, असीं कह दिंदे कि बच्चा बदना ही पै गया, तां इहदा मतलब यह हुंदा कि बच्चे की जिहड़ी ग्रोथ आ उह हो रही है, ते बच्चा इस काल दे विच थोड़ा जिहा बेटवा लग सकता है, क्योंकि उसकी एज आ जिहड़ी उह ना बचपन की हुंदी है ना ही वह मच्योर हुंदा है, वधण की उम्र कह सकते हैं उसकी। फिर वाधा ते पठ्ठियां दा तालमेल, ग्रोथ एंड कोआर्डीनेशन ऑफ मसल्स। इस उम्र दे विच बच्चों का वाधा तीबर ते बहुत हुंदा है। सूखम पठ्ठिया विचकार बच्चे दे सूखम पठ्ठिया विचकार तालमेल कायम हो जाता है, जिहड़ियां उस दे पठ्ठे ते प्रेरक सरगर्मियां ने वह सुधर जांदियां ने। फिर दंदां दी गल करिए, दुध दंद डिग जांदे ने ते स्थाई दंद जिहड़े ने वह आ जांदे ने। नाड़ी संस्थान आ जिहड़ा नर्वस सिस्टम आ, इहदा विकास भी तीबर गति नाल हुंदा है, पर इस काल विच उसकी रफ्तार आ जिहड़ी घट जांदी है। ज्ञान इंद्रियां ते प्रेरक अंग, जिहड़े सेंस ऑर्गनस ते मोटर ऑर्गनस ने, जे उन्हां दी गल करिए तां वह भी पूर्णता नाल विकास प्राप्त कर लैंदे ने ते उन्नत हो जांदे ने। पाचक जिहड़ा संस्थान आ डाइजेस्टिव सिस्टम दे विच बच्चे दा जिहड़ा पाचक संस्थान आ नाजुक हो जांदा है, तां इहदे विच इहदा ध्यान रखण दी जरूरत आ। लिंग भेद, इस काल दे विच लिंग भेद शरीरक वाधे ते विकास ते असर पाउंदे ने। जिहड़े लड़की आ उसका जिहड़ा लड़के नालों 1/2 इंच लंबाई वध हुंदी है, ते 3 पाउंड दे लगभग जिहड़ी आ भार वध हुंदा है। अगे गल करांगे बौद्धिक विकास की, शरीरक विकास सीगा, तां बौद्धिक विकास विच की हुंदा है, भाषा का विकास हुंदा है। 12 साल की उम्र विच बच्चे का शब्द भंडार काफ़ी विशाल हो जाता है, वह मुहावरे आदि वरतन लग जाता है, चंगे चंगे वाक बोलन लग जाता है, काफ़ी ज्ञान ते जिहड़ी भाषा नाल वाकफी है वह इकट्ठी कर लैंदा है। करियस क्वेश्चनस, जिज्ञासु प्रश्न, बच्चा अपने नालों वड्डी उम्र के लोगों ते मापिआं पासों जिज्ञासु प्रश्न पुछदा है। इस तरह नाल इह शिशु काल के मुकाबले जिहड़े हुंदे ने वधेरे हुंदे ने। फिर अगे तर्क शक्ति का विकास, थर्ड दे विच दो गल्लां ने तर्क शक्ति का विकास। पहले नंबर ते शिशु काल विच जिहड़ी अवलोकन की अद्भुत शक्ति, तर्क, याददाश्त, पिछलियां घटनावां दा चेता, ध्यान ते सोच शक्ति, संखेप विचारां समेत विकास करदी है।
ਜਿੱਥੇ ਸ਼ਿਸ਼ੂ ਕਾਲ ਵਿੱਚ ਬੱਚਾ ਇਹ ਜਾਣਨ ਦੀ ਕੋਸ਼ਿਸ਼ ਕਰਦਾ ਕਿ ਇਹ ਕੀ ਆ, ਉੱਥੇ ਹੁਣ ਇਹ ਜਾਣਨ ਦੀ ਚੇਸ਼ਟਾ ਕਰਦਾ ਕਿ ਇਹ ਕਿਉਂ ਆ, ਤਾਂ ਨੌਲੇਜ ਇਕੱਠੀ ਕਰ ਲੈਂਦਾ ਏ ਅਤੇ ਉਸਦੇ ਕਾਰਨ ਲੱਭਣ ਦੀ ਗੱਲ ਕਰਦਾ ਏ। ਗਿਆਨ ਇੰਦਰੀਆਂ ਸੈਂਸਰੀ ਇਕਿਪਮੈਂਟਸ, ਇਹਦੇ ਵਿੱਚ ਅਸੀਂ ਕਹਾਂਗੇ ਕਿ ਗਿਆਨ ਇੰਦਰੀਆਂ ਜਿਹੜੀਆਂ ਪੂਰੀ ਤਰ੍ਹਾਂ ਵਿਕਸਿਤ ਹੋ ਜਾਂਦੀਆਂ ਨੇ, ਉਸ ਦਾ ਪ੍ਰਤੱਖ ਗਿਆਨ ਤੀਬਰ ਅਤੇ ਵਧੇਰੇ ਠੀਕ ਹੋ ਜਾਂਦਾ ਏ। ਉਸ ਵਿੱਚ ਸਪਸ਼ਟ ਯਾਦਾਸ਼ਤ ਦੀ ਥਾਂ ਤਰਕਵਾਦ ਆ ਜਾਂਦਾ ਏ। ਅਨੁਭਵ ਦੇ ਆਧਾਰ 'ਤੇ ਉਹ ਸਿੱਟੇ ਕੱਢਣੇ ਸਿੱਖ ਜਾਂਦਾ ਏ। ਫਿਰ ਕਲਪਨਾ ਵਿੱਚ ਵਾਸਤਵਿਕਤਾ ਦਾ ਰੰਗ ਜਿਹੜਾ ਇਸ ਕਾਲ ਦੇ ਵਿੱਚ ਬੱਚਾ ਅਨੁਭਵ ਕਰਦਾ ਕਿ ਵਾਸਤਵਿਕ ਦੁਨੀਆ ਜਿਹੜੀ ਉਸ ਦੀ ਅਸਲੀ ਦੁਨੀਆ ਏ, ਉਹ ਕਲਪਨਾ ਦੀ ਦੁਨੀਆ ਤੋਂ ਬਾਹਰ ਨਿਕਲਦਾ ਏ ਅਤੇ ਅਸਲੀਅਤ ਦੀ ਦੁਨੀਆ ਦੇ ਵਿੱਚ ਜਾਂਦਾ ਏ। ਧਾਰਨਾਵਾਂ ਦਾ ਵਿਕਾਸ, ਕੰਸੈਪਟ ਬਣਾਉਂਦਾ ਏ, ਆਪਣੇ ਧਾਰਨਾਵਾਂ ਬਣਾਉਂਦਾ ਏ। ਰੁਚੀਆਂ ਦਾ ਵਿਕਾਸ, ਇਸ ਉਮਰ ਦੇ ਵਿੱਚ ਬੱਚੇ ਦੀਆਂ ਰੁਚੀਆਂ ਦਾ ਘੇਰਾ ਵਿਸ਼ਾਲ ਹੋ ਜਾਂਦਾ ਏ। ਉਹ ਅਲੱਗ ਅਲੱਗ ਤਰ੍ਹਾਂ ਦੀਆਂ ਰੁਚੀਆਂ ਨੇ ਜਿਹੜੀਆਂ ਉਹ ਅਪਣਾਉਂਦਾ ਏ। ਫਿਰ ਅੱਗੇ ਹੈਗਾ ਜਜ਼ਬਾਤੀ ਵਿਕਾਸ। ਤੀਜੇ ਨੰਬਰ ਦਾ ਇਮੋਸ਼ਨਲ ਡਿਵੈਲਪਮੈਂਟ, ਇਹਦੇ ਵਿੱਚ ਸਟੇਬਿਲਿਟੀ ਐਂਡ ਕੰਟਰੋਲ, ਜਿਹੜਾ ਬੱਚਾ ਏ ਆਪਣੇ ਇਮੋਸ਼ਨਸ 'ਤੇ ਕੰਟਰੋਲ ਕਰਨਾ ਸਿੱਖਦਾ ਏ, ਆਪਣੇ ਜਜ਼ਬਿਆਂ 'ਤੇ ਕੰਟਰੋਲ ਕਰਨਾ ਸਿੱਖਦਾ ਏ। ਤਰਕਪੂਰਨ ਵਿਆਖਿਆ ਉਸਦੇ ਜਜ਼ਬਾਤੀ ਵਿਵਹਾਰ ਦੀ ਅਗਵਾਈ ਕਰਦੀ ਆ। ਉਸ ਨੂੰ ਕ੍ਰੋਧ ਆਉਂਦਾ ਪਰ ਉਸ ਨੂੰ ਪ੍ਰਗਟ ਨਹੀਂ ਹੋਣ ਦਿੰਦਾ, ਡਰ ਤਾਂ ਲੱਗਦਾ ਪਰ ਬਹਾਦਰੀ ਅਤੇ ਦਲੇਰੀ ਦਿਖਾਉਣ ਦੀ ਕੋਸ਼ਿਸ਼ ਕਰਦਾ ਏ। ਇਸ ਉਮਰ ਵਿੱਚ ਵੀ ਬੱਚਾ ਈਰਖਾਲੂ ਹੁੰਦਾ ਏ, ਆਪਣੇ ਛੋਟੇ ਭੈਣ ਭਰਾ ਆਪਣੀ ਜਮਾਤ ਦੇ ਹੁਸ਼ਿਆਰ ਲੜਕਿਆਂ ਨਾਲ ਈਰਖਾ ਕਰਦਾ ਏ ਪਰ ਰੌਲਾ ਨਹੀਂ ਪਾਉਂਦਾ। ਉਹ ਆਪਣੀ ਪ੍ਰਸੰਨਤਾ ਦਾ ਪ੍ਰਗਟਾ ਮੁਸਕਾਨ ਦੁਆਰਾ ਕਰਦਾ ਏ, ਨਾ ਕਿ ਖਿੜਖਿੜਾ ਕੇ ਹੱਸ ਕੇ। ਉਹ ਬਹੁਤ ਨਿਮਰਤਾ ਨਾਲ ਆਪਣੇ ਪਿਆਰ ਦਾ ਪ੍ਰਗਟਾ ਕਰਦਾ ਏ ਅਤੇ ਉਹ ਵੀ ਸੀਮਿਤ ਮੌਕਿਆਂ 'ਤੇ। ਇਸ ਕਾਲ ਵਿੱਚ ਉਹ ਬਹਾਨੇ ਬਣਾਉਣੇ ਸਿੱਖ ਜਾਂਦਾ ਏ। ਜਜ਼ਬੇ 'ਤੇ ਗੁੰਝਲਾਂ, ਇਸ ਕਾਲ ਦੇ ਵਿੱਚ ਜਜ਼ਬੇ 'ਤੇ ਗੁੰਝਲਾਂ ਨੇ ਜਿਹੜੀਆਂ ਉਹ ਆਮ ਤੌਰ 'ਤੇ ਜਨਮ ਲੈਂਦੀਆਂ ਨੇ। ਫਿਰ ਅੱਗੇ ਹੈਗਾ ਸੋਸ਼ਲ ਡਿਵੈਲਪਮੈਂਟ, ਇਹਦੇ ਵਿੱਚ ਅਸੀਂ ਕਹਾਂਗੇ ਕਿ 6 ਤੋਂ 7 ਸਾਲ ਦੀ ਉਮਰ ਵਿੱਚ ਬੱਚਾ ਛੋਟੀਆਂ ਛੋਟੀਆਂ ਟੋਲੀਆਂ ਵਿੱਚ ਖੇਡਦਾ ਏ ਅਤੇ ਸਾਥੀ ਚੁਣਦਾ ਏ, ਉਹਨਾਂ ਨਾਲ ਵੱਧ ਤੋਂ ਵੱਧ ਸਮਾਂ ਬਿਤਾਉਣਾ ਚਾਹੁੰਦਾ ਏ। 11 ਜਾਂ 12 ਸਾਲ ਦੀ ਉਮਰ ਵਿੱਚ ਉਹ ਟੀਮਾਂ ਵਿੱਚ ਹਿੱਸਾ ਲੈਂਦਾ ਏ। ਇਸ ਕਾਲ ਵਿੱਚ ਟੋਲੀ ਆ ਜਿਹੜੀ ਉਸ ਨੂੰ ਵਧੇਰੇ ਮਹੱਤਵਪੂਰਨ ਜਾਪਦੀ ਆ। ਬੱਚਾ ਆਪਣੇ ਗਰੁੱਪ ਜਾਂ ਟੋਲੀ ਅਨੁਸਾਰ ਆਪਣੇ ਆਪ ਨੂੰ ਢਾਲਦਾ ਏ, ਦੂਜਿਆਂ ਨਾਲ ਸਹਿਯੋਗ ਕਰਨਾ ਸਿੱਖਦਾ ਏ, ਨਿੱਜੀ ਸਵਾਰਥ ਤੋਂ ਹਟ ਕੇ ਜਿਹੜਾ ਗਰੁੱਪ ਦਾ ਸਵਾਰਥ ਆ ਉਸ ਨੂੰ ਪਹਿਲ ਦਿੰਦਾ ਏ। ਉਸਦੇ ਮਨ ਵਿੱਚ ਟੋਲੀ ਪ੍ਰਤੀ ਵਫ਼ਾਦਾਰੀ ਪੈਦਾ ਹੁੰਦੀ ਹੈ। ਬੱਚਾ ਹੁਕਮ ਦੇਣਾ ਅਤੇ ਹੁਕਮ ਮੰਨਣਾ ਸਿੱਖ ਜਾਂਦਾ ਏ। ਕਈ ਵਾਰੀ ਬੱਚਾ ਕਿਸੇ ਟੋਲੀ ਜਾਂ ਗਰੁੱਪ ਦਾ ਮੁਖੀਆ ਬਣ ਜਾਂਦਾ ਏ। 8 ਜਾਂ 10 ਸਾਲ ਦੀ ਉਮਰ ਵਿੱਚ ਬੱਚੇ ਵਿੱਚ ਲਿੰਗ ਅੰਤਰ ਕਾਫ਼ੀ ਉੱਭਰ ਕੇ ਸਾਹਮਣੇ ਆਉਂਦੇ ਨੇ। ਲੜਕੇ ਅਤੇ ਲੜਕੀਆਂ ਵੱਖਰੀਆਂ ਵੱਖਰੀਆਂ ਟੋਲੀਆਂ ਵਿੱਚ ਰਹਿੰਦੇ ਨੇ ਅਤੇ ਉਹਨਾਂ ਦੀਆਂ ਖੇਡਾਂ ਨੇ ਜਿਹੜੀਆਂ ਉਹ ਵੀ ਬਦਲ ਜਾਂਦੀਆਂ ਨੇ। ਇਸ ਨਾਲ ਅਸੀਂ ਕਹਿ ਸਕਦੇ ਹਾਂ ਕਿ ਇਸ ਉਮਰ ਦੇ ਵਿੱਚ ਜਿਹੜੇ ਕਾਫ਼ੀ ਚੇਂਜ ਬੱਚੇ ਦੇ ਵਿੱਚ ਆਉਂਦੀ ਹੈ ਸ਼ਿਸ਼ੂ ਕਾਲ ਦੇ ਮੁਕਾਬਲੇ। ਬੱਚਾ ਆਪਣੀਆਂ ਸਰਗਰਮੀਆਂ ਦੀ ਯੋਜਨਾ ਆਪ ਬਣਾ ਸਕਦਾ ਏ, ਆਪਣੀਆਂ ਖੇਡਾਂ ਨੂੰ ਆਪ ਤਰਤੀਬ ਦੇ ਸਕਦਾ ਏ। ਇਸ ਦੇ ਵਿੱਚ ਉਹਦੇ ਵਿੱਚ ਪਹਿਲ ਜਾਂ ਆਰੰਭ, ਸੰਗਠਨ, ਸਹਿਯੋਗ ਆਦਿ ਦੇ ਗੁਣ ਜਿਹੜੇ ਨੇ ਪੈਦਾ ਹੁੰਦੇ ਨੇ। ਅੱਗੇ ਕਹਾਂਗੇ ਅਸੀਂ ਬੱਚਾ ਜਿਹੜਾ ਆਪਣੇ ਮਾਪਿਆਂ ਦੇ ਭਾਈਚਾਰਕ ਆਰਥਿਕ ਪੱਧਰ ਤੋਂ ਜਾਣੂ ਹੋ ਜਾਂਦਾ ਏ। ਉਸ ਵਿੱਚ ਕਈ ਤਰ੍ਹਾਂ ਦੇ ਪੱਖਪਾਤ ਅਤੇ ਅੰਤਰ ਪੈਦਾ ਹੋ ਜਾਂਦੇ ਨੇ। ਇੱਕ ਨਵੀਂ ਭਾਈਚਾਰਕ ਆਰਥਿਕ ਪੱਧਰ ਦਾ ਬੱਚਾ ਆਪਣੇ ਭਾਈਚਾਰਕ ਸੰਬੰਧ ਵਿੱਚ ਅੜਚਣ ਅਨੁਭਵ ਕਰਦਾ ਏ। ਜੇ ਉਹ ਕਿਸੇ ਗਰੀਬ ਦਾ ਬੱਚਾ ਹੁੰਦਾ ਤਾਂ ਉਸਨੂੰ ਆਪਣੇ ਕੱਪੜਿਆਂ ਤੋਂ ਸ਼ਰਮ ਆਉਂਦੀ ਹੈ। ਇਸ ਕਾਲ ਦੇ ਵਿੱਚ ਜਿਹੜੇ ਅਧਿਆਪਕ ਅਤੇ ਮਾਪੇ ਨੇ ਉਹਨਾਂ ਨੂੰ ਖੁੱਲ੍ਹ ਕੇ ਬੱਚਿਆਂ ਨਾਲ ਗੱਲ ਕਰਨੀ ਚਾਹੀਦੀ ਆ ਕਿ ਉਹ ਕਿਸੇ ਵੀ ਕਿਸਮ ਦਾ ਜਿਹੜਾ ਦੁਬੰਧ ਆਪਣੇ ਮਨ ਵਿੱਚ ਨਾ ਰੱਖਣ। ਇਹ ਤਾਂ ਸੀਗੀਆਂ ਜਿਹੜੇ ਵਿਕਾਸ ਕਿਹੜੀਆਂ ਕਿਹੜੀਆਂ ਸਟੇਜਿਸ 'ਤੇ ਹੁੰਦਾ ਏ। ਇਮੋਸ਼ਨਲ ਹੁੰਦਾ ਏ, ਸੋਸ਼ਲ ਹੁੰਦਾ ਏ, ਸਰੀਰਕ ਹੁੰਦਾ ਏ। ਇਸ ਤੋਂ ਬਾਅਦ ਅਸੀਂ ਕਰਾਂਗੇ ਭਾਈਚਾਰਕ ਵਿਵਹਾਰ ਦੇ ਰੂਪ। ਜਦੋਂ ਬੱਚਾ ਇਸ ਗਰੁੱਪ ਵਿੱਚ ਵਿਵਹਾਰ ਕਰਨਾ ਸਿੱਖ ਜਾਂਦਾ ਏ ਤਾਂ ਉਹਦੇ ਵਿੱਚ ਭਾਈਚਾਰਕ ਪ੍ਰਵਾਨਗੀ ਦੀ ਗ੍ਰਹਿਣਸ਼ੀਲਤਾ ਆਉਂਦੀ ਆ। ਪ੍ਰਵਾਨਗੀ ਜਾਂ ਅਪ੍ਰਵਾਨਗੀ ਜਿਹੜੀ ਆ ਉਹਦੇ ਲਈ ਮਹੱਤਵਪੂਰਨ ਹੁੰਦੀ ਆ।
ਦੂਜਿਆਂ ਨਾਲ ਰਹਿਣ ਦੀ ਜਿਹੜੀ ਉਹਦੀ ਇੱਛਾ ਹੁੰਦੀ ਆ ਟੋਲੀ ਵਿੱਚ ਰਹਿਣ ਦੀ, ਉਸੇ ਤਰ੍ਹਾਂ ਦਾ ਲਿਬਾਸ ਜਾਂ ਬੋਲਚਾਲ ਜਾਂ ਜੋ ਵੀ ਵਿਵਹਾਰ ਹੁੰਦਾ ਉਹ ਕਰਨਾ ਸਿੱਖਣ ਦੀ ਕੋਸ਼ਿਸ਼ ਕਰਦਾ ਏ। ਫਿਰ ਸੁਝਾਅ ਗ੍ਰਹਿਤਾ, ਕੋਈ ਵੀ ਟੋਲੀ ਦਾ ਮੈਂਬਰ ਆਪਣੀ ਮਰਜ਼ੀ ਅਨੁਸਾਰ ਸੁਝਾਅ ਗ੍ਰਹਿਤਾ ਦਾ ਧਿਆਨ ਰੱਖਦਾ ਏ, ਮੀਨਸ ਸੁਝਾਅ ਦੇਣ ਦਾ ਧਿਆਨ ਰੱਖਦਾ ਏ। ਵਿਪਰੀਤ ਸੁਝਾਅ ਗ੍ਰਹਿਤਾ ਕੌਂਟਰਾ ਸੁਜੈਸਟਬਿਲਟੀ, ਜਿੱਥੇ ਬੱਚਿਆਂ ਵਿੱਚ ਆਪਣੀ ਟੋਲੀ ਦੇ ਮੈਂਬਰਾਂ ਪ੍ਰਤੀ ਸੁਝਾਅ ਗ੍ਰਹਿਤਾ ਵੱਧਦੀ ਆ, ਉੱਥੇ ਵਿਪਰੀਤ ਸੁਝਾਅ ਗ੍ਰਹਿਤਾ ਵੀ ਵੱਧਦੀ ਆ। ਅਤੇ ਇਹਦੇ ਨਾਲ ਕੀ ਹੈ, ਬੱਚਾ ਆਪਣੇ ਵੱਡਿਆਂ ਦੀ ਸਲਾਹ ਦੇ ਨਾਲ ਬਗਾਵਤ ਕਰ ਸਕਦਾ ਹੈ। ਫਿਰ ਰੁਕਾਵਟ ਅਤੇ ਮੁਕਾਬਲਾ, ਇਸ ਕਾਲ ਵਿੱਚ ਰੁਕਾਵਟ ਅਤੇ ਮੁਕਾਬਲੇ ਦੀ ਭਾਈਚਾਰਕ ਪ੍ਰੇਰਣਾ ਬਹੁਤ ਵਿਆਪਕ ਹੁੰਦੀ ਆ। ਇਸ ਦੇ ਵਿੱਚ ਇਹ ਦੇਖਿਆ ਜਾਂਦਾ ਹੈ ਕਿ ਇੱਕ ਟੋਲੀ ਦੇ ਮੈਂਬਰਾਂ ਵਿਚਕਾਰ ਮਾਣਤਾ ਹੈ, ਇੱਕ ਟੋਲੀ ਦੂਜੀ ਟੋਲੀ ਦੇ ਮੈਂਬਰਾਂ ਦੇ ਵਿਚਕਾਰ ਜਿਹੜਾ ਰਾਬਤਾ ਹੈ, ਟੋਲੀ ਦੇ ਮੈਂਬਰਾਂ ਅਤੇ ਸਮਾਜ ਦੀਆਂ ਸੰਗਠਿਤ ਏਜੰਸੀਆਂ ਵਿਚਕਾਰ ਰਾਬਤਾ ਹੈ, ਤਾਂ ਇਸ ਤਰ੍ਹਾਂ ਨਾਲ ਇਹ ਦੇਖਿਆ ਜਾਂਦਾ ਹੈ। ਫਿਰ ਹੈਗਾ ਭਾਈਚਾਰਕ ਸੂਝ, ਸੋਸ਼ਲ ਇਨਸਾਈਟ, ਉਮਰ ਦੇ ਵਾਧੇ ਨਾਲ ਭਾਈਚਾਰਕ ਸੂਝ ਆ ਜਿਹੜੀ ਉਹ ਵੱਧਦੀ ਜਾਂਦੀ ਹੈ। ਬੱਚਾ ਵਧੇਰੇ ਸੂਝ ਦਾ ਮਾਲਕ ਬਣਦਾ ਹੈ ਅਤੇ ਸਮਾਜ ਦੇ ਢੰਗ ਨਾਲ ਆਪਣੇ ਆਪ ਨੂੰ ਢਾਲਣ ਦੀ ਕੋਸ਼ਿਸ਼ ਕਰਦਾ। ਫਿਰ ਗਰੁੱਪ ਪਲੇ, ਬੱਚੇ ਟੋਲੀਆਂ 'ਚ ਖੇਡਣਾ ਪਸੰਦ ਕਰਦੇ ਨੇ। ਸੈਕਸ ਡਿਫਰੈਂਸਿਸ ਨੇ ਜਿਹੜੇ ਉਹ ਬੱਚਿਆਂ ਦੇ ਵਿੱਚ ਆਉਂਦੇ ਨੇ, ਮੁੰਡੇ ਕੁੜੀਆਂ ਦੇ ਵਿੱਚ। ਇਸ ਤੋਂ ਬਾਅਦ ਅਸੀਂ ਕਹਾਂਗੇ ਕਿ ਇਸ ਤਰ੍ਹਾਂ ਦੇ ਪੀਰੀਅਡ ਦੇ ਵਿੱਚ ਐਜੂਕੇਸ਼ਨਲ ਇੰਪਲੀਕੇਸ਼ਨਸ ਔਰ ਸਿਗਨੀਫਿਕੈਂਸ ਕੀ ਆ, ਤਾਂ ਜਿਹੜੀ ਸਿੱਖਿਆ ਦੀਆਂ ਕੀ ਵਿਸ਼ੇਸ਼ਤਾਵਾਂ ਨੇ ਇਸ ਉਮਰ ਵਿੱਚ, ਜਿਹੜੀ ਬੱਚਿਆਂ ਦੀ ਸਰੀਰਕ ਅਤੇ ਉਚਿਤ ਵਿਕਾਸ ਲਈ ਸਿੱਖਿਆ ਦਾ ਮਹੱਤਵ ਆ, ਅਧਿਆਪਕ ਨੂੰ ਬੱਚਿਆਂ ਨਾਲ ਸੰਬੰਧਿਤ ਖੇਡਾਂ ਦਾ ਪ੍ਰਬੰਧ ਕਰਨਾ ਚਾਹੀਦਾ ਹੈ। ਉਸ ਨੂੰ ਚਾਹੀਦਾ ਕਿ ਬੱਚਿਆਂ ਦੀ ਬਿਮਾਰੀ ਦੀ ਹਾਲਤ ਵਿੱਚ ਹੈੱਡਮਾਸਟਰ ਜਾਂ ਉਸਦੇ ਮਾਪਿਆਂ ਨੂੰ ਸੂਚਨਾ ਦੇਵੇ, ਤਾਂ ਜੋ ਬੱਚਿਆਂ ਦਾ ਸਰੀਰਕ ਧਿਆਨ ਆ ਜਿਹੜਾ ਉਹ ਰੱਖਿਆ ਜਾ ਸਕੇ ਅਤੇ ਉਚਿਤ ਵਾਧਾ ਹੋ ਸਕੇ। ਫਿਰ ਬੱਚਿਆਂ ਦੇ ਬੌਧਿਕ ਵਿਕਾਸ ਵਿੱਚ ਅਧਿਆਪਕ ਦਾ ਮਹੱਤਵਪੂਰਨ ਰੋਲ ਹੁੰਦਾ ਹੈ। ਅਧਿਆਪਕ ਨੂੰ ਚਾਹੀਦਾ ਕਿ ਉਹ ਬੱਚੇ ਨੂੰ ਗਣਿਤ ਅਤੇ ਇਤਿਹਾਸ ਦਾ ਜੀਵਨ ਨਾਲ ਸੰਬੰਧ ਦੱਸੇ। ਇਸ ਅਵਸਥਾ ਵਿੱਚ ਸ਼ੁਗਲ ਅਤੇ ਖੇਡ ਦੁਆਰਾ ਬੱਚੇ ਦੀ ਸਿੱਖਿਆ ਨੂੰ ਪ੍ਰੇਰਣਾ ਦਿੱਤੀ ਜਾਣੀ ਚਾਹੀਦੀ ਹੈ। ਸਕਾਊਟਿੰਗ, ਗਰਲ ਗਾਈਡ, ਸਟੂਡੈਂਟ ਯੂਨੀਅਨ, ਬਹਿਸ, ਮੁਕਾਬਲੇ, ਨੁਮਾਇਸ਼ਾਂ, ਸਭਾਵਾਂ, ਨਾਟਕ, ਖੇਡਾਂ ਆਦਿ ਦਾ ਪ੍ਰਬੰਧ ਕੀਤਾ ਜਾਣਾ ਚਾਹੀਦਾ ਹੈ। ਇਸ ਪ੍ਰਕਾਰ ਦੀ ਸਿੱਖਿਆ ਪ੍ਰਣਾਲੀ ਦੁਆਰਾ ਬੱਚੇ ਦੀਆਂ ਸਰੀਰਕ ਅਤੇ ਮਾਨਸਿਕ ਸ਼ਕਤੀਆਂ ਕਿਰਿਆਸ਼ੀਲ ਰਹਿੰਦੀਆਂ ਨੇ। ਬੱਚਿਆਂ ਨੂੰ ਅਮੂਰਤ ਧਾਰਨਾਵਾਂ ਜਿਵੇਂ ਖੁਸ਼ੀ, ਇਮਾਨਦਾਰੀ, ਸੱਚਾਈ ਅਤੇ ਜੀਵਨ ਦੀਆਂ ਠੋਸ ਪ੍ਰਸਥਿਤੀਆਂ ਸਿਖਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਫਿਰ ਅੱਗੇ ਹੈਗਾ ਸਕੂਲ ਦਾ ਵਾਤਾਵਰਣ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਕਿ ਬੱਚੇ ਨੂੰ ਜਜ਼ਬਾਤੀ ਸੁਰੱਖਿਆ ਪ੍ਰਾਪਤ ਹੋ ਸਕੇ। ਅਧਿਆਪਕ ਨੂੰ ਕੋਸ਼ਿਸ਼ ਕਰਨੀ ਚਾਹੀਦੀ ਕਿ ਬੱਚਿਆਂ ਦੇ ਜਜ਼ਬਾਤਾਂ ਵਿੱਚ ਸੁਧਾਰ ਲਿਆ ਸਕੇ, ਕਿਉਂਕਿ ਜਿਹੜੇ ਜਜ਼ਬਾਤੀ ਸਦਮੇ ਨੇ ਉਹ ਸ਼ਖਸੀਅਤ ਨੂੰ ਕੋਝਾ ਬਣਾ ਦਿੰਦੇ ਨੇ। ਫਿਰ ਹੈਗਾ ਦਲ ਅਤੇ ਸਮਾਜਿਕ ਵਿਕਾਸ ਬਾਰੇ, ਇੰਨਾ ਕਹਿਣਾ ਕਾਫੀ ਹੈ ਕਿ ਅਧਿਆਪਕ ਨੂੰ ਬਹੁਤ ਸਾਰੇ ਪਾਠਕ੍ਰਮ ਸੰਬੰਧੀ ਸ਼ੁਗਲਾਂ ਦਾ ਪ੍ਰਬੰਧ ਕਰਨਾ ਚਾਹੀਦਾ ਹੈ, ਜਿਹਦੇ ਵਿੱਚ ਉਸ ਨੂੰ ਘਰੋਗੀ ਸਾਧਨ ਅਪਣਾਉਣਾ ਚਾਹੀਦਾ। ਮਤਲਬ ਪਾਠਕ੍ਰਮ ਦੇ ਵਿੱਚ ਇਸ ਤਰ੍ਹਾਂ ਦੀਆਂ ਐਕਟੀਵਿਟੀਆਂ ਸ਼ਾਮਲ ਕੀਤੀਆਂ ਜਾਣੀਆਂ ਚਾਹੀਦੀਆਂ ਨੇ ਜਿਹੜੀਆਂ ਸਮਾਜ ਨਾਲ ਰਿਲੇਟਡ ਹੋਣ। ਇਸ ਉਮਰ ਵਿੱਚ ਬੱਚਾ ਟੋਲੀ ਜਾਂ ਦਲ ਵਿੱਚ ਰਹਿਣਾ ਪਸੰਦ ਕਰਦਾ ਹੈ ਤਾਂ ਉਸ ਨੂੰ ਇਸ ਤਰ੍ਹਾਂ ਦੇ ਜਿਹੜੇ ਨੇ ਸੁਝਾਅ ਦਿੱਤੇ ਜਾਣੇ ਚਾਹੀਦੇ ਨੇ ਕਿ ਕਿਹੜੀ ਟੋਲੀ ਆ ਜਿਹੜੀ ਚੰਗੀ ਆ ਜਾਂ ਕਿਹੜੀ ਬੁਰੀ ਆ, ਕਿਹੜੇ ਦਲ ਵਿੱਚ ਜਾਣਾ ਚਾਹੀਦਾ ਜਾਂ ਕਿਹੜੇ 'ਚ ਨਹੀਂ ਜਾਣਾ ਚਾਹੀਦਾ। ਪਾਠਕ੍ਰਮ ਆ ਜਿਹੜਾ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਕਿ ਬੱਚੇ ਉਸ ਵਿੱਚ ਦਿਲਚਸਪੀ ਲੈਣ, ਭਾਵ ਇਹ ਆ ਕਿ ਭਵਿੱਖ ਅਤੇ ਜੀਵਨ ਲਈ ਲਾਭਦਾਇਕ ਹੋਣਾ ਚਾਹੀਦਾ ਹੈ ਪਾਠਕ੍ਰਮ। ਅਸੀਂ ਕਹਿ ਸਕਦੇ ਹਾਂ ਕਿ ਕਿਸੇ ਵੀ ਵਿਅਕਤੀ ਦੀ ਸ਼ਖਸੀਅਤ ਦੇ ਵਿਕਾਸ ਵਿੱਚ ਉਮਰ ਦਾ ਇਹ ਪੜਾਅ ਹੈ ਜਿਹੜਾ ਮਹੱਤਵਪੂਰਨ ਥਾਂ ਰੱਖਦਾ ਹੈ, ਕਿਉਂਕਿ ਇਸ ਮੁਤਾਬਕ ਹੀ ਜਿਹੜੀ ਆ ਆਦਰਸ਼ ਸਮਾਜ ਦੀ ਨੀਂਹ ਰੱਖੀ ਜਾਂਦੀ ਆ। ਮਾਪੇ, ਅਧਿਆਪਕ, ਮਨੋਵਿਗਿਆਨੀ ਅਤੇ ਸਿੱਖਿਆ ਸ਼ਾਸਤਰੀਆਂ ਨੂੰ ਚਾਹੀਦਾ ਕਿ ਉਹ ਬੱਚਿਆਂ ਨੂੰ ਯੋਗ ਅਤੇ ਸਮਰੱਥ ਬਣਾਉਣ। ਫਿਰ ਉਹਨਾਂ ਬੱਚਿਆਂ ਵਿੱਚ ਸੱਚਾਈ, ਸਹਿਯੋਗ, ਮਿਹਨਤ ਦੀ ਆਦਤ, ਆਤਮ ਵਿਸ਼ਵਾਸ, ਆਤਮ ਸੰਜਨ, ਆਤਮ ਨਿਰਭਰ ਅਤੇ ਆਗਿਆ ਪਾਲਣ, ਅਨੁਸ਼ਾਸਨ ਆਦਿ ਦੇ ਗੁਣ ਸਿਖਾਉਣ। ਇਸ ਪ੍ਰਕਾਰ ਅਸੀਂ ਕਹਿ ਸਕਦੇ ਹਾਂ ਕਿ ਜਿਹੜੇ ਇਸ ਸਟੇਜ ਦੇ ਬੱਚੇ ਨੇ ਉਹ ਵਧੀਆ ਨਾਗਰਿਕ ਬਣਨਗੇ, ਜਿਹਦੇ ਨਾਲ ਸਮਾਜ ਦਾ ਅਤੇ ਜਿਹੜਾ ਸਾਡੇ ਭਾਈਚਾਰੇ ਦਾ ਉਹ ਭਲਾ ਹੁੰਦਾ ਹੈ। ਤਾਂ ਇਸ ਵੀਡੀਓ ਦੇ ਵਿੱਚ ਇੰਨਾ ਹੀ।
अगे फिर नैक्सट टॉपिक ना मिलते हैं। ओके थैंक्स।